ਲਓ ਵੀ ਦੋਸਤੋ, ਸਟਰੀਟ ਡੌਗ ਲਈ ਜੋ ਆਪਾਂ ਦੁਕਾਨ ਤੇ ਆਟੋ ਫੀਡਰ ਲਗਾਇਆ ਸੀ ਉਹ ਬਿਲਕੁਲ ਕਾਮਯਾਬ ਤਰੀਕੇ ਨਾਲ ਚੱਲ ਰਿਹਾ। ਤੇ ਡੌਗ ਦੇਖੋ ਕਿੰਨੇ ਪਿਆਰ ਨਾਲ ਆਪਣਾ ਫੂਡ ਲੈ ਰਿਹਾ। ਤੇ ਉਸ ਤੋਂ ਬਾਅਦ ਦੇਖੋ ਵੇਟਿੰਗ 'ਚ ਚੱਲ ਰਿਹਾ, ਬਾਕੀ ਦੇ ਡੌਗ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ। ਮੇਰੀ ਰਿਕੁਐਸਟ ਆ ਸਾਰੇ ਡੌਗ ਲਵਰਸ ਨੂੰ ਕਿ ਤੁਸੀਂ ਵੀ ਆਪਣੇ ਆਪਣੇ ਘਰ ਦੇ ਬਾਹਰ ਜਾਂ ਦੁਕਾਨ ਦੇ ਬਾਹਰ ਇੱਕ ਐਵੇਂ ਦਾ ਆਟੋ ਫੀਡਰ ਲਗਾ ਕੇ ਤੇ ਇਹਨਾਂ ਬੇਜਵਾਨਾਂ ਦਾ ਸਹਾਰਾ ਬਣੋ। ਧੰਨਵਾਦ ਜੀ।